मेरे वालों तुहानू सारा नू प्यार भरी सत श्री अकाल। उम्मीद है तुसी सारे ठीक ठाक होवोगे, मैं भी ठीक ठाक हाँ जी। तो करते हैं फिर अज का ब्लॉग शुरू। ब्लॉग शुरू करने तो पहले एक रिक्वेस्ट होंगी है, अपना चैनल जरूर सबसक्राइब कर लो। तो करते हैं ब्लॉग शुरू। अज मंडी फिर जाने जी, कल मंडी गए से आ मोटर ने कल सू चक्कर ची पा दिता। पहला तो यह बहुत ही औखी खुली, तो फिर आ रूटर कल नवा लिया तो यदा सैज सुज कराया। अज असी बुछ लिया तो बुछे दे नहीं आया, तो हम दोबारे मंडी जाने तो कल वाले थोड़ा मैं रूटर का हाल दिखाने ये सटा से आप। देखो जी पहला रूटर आ पिया, तो अज आ मोटर ने अपना दूजा गेड़ा लवाता मंडी। तो नाल एक दो काम होर से चल मैं वो भी कर आने, कल गोटी एक दिन पहले लेंदी सी मोड़ के आनी है। तो चलो दोबारे चलते हैं मंडी, मंडी जाके देखते हैं जो मिलता तो नहीं कोई करा जुगाड़। चलते हैं मंडी, तुम लाइक कर दिया करो, शेयर कर दिया करो, कमेंट करके जरूर दस दिया करो। तो एक मोटर आई सियाह पानी पिया से, यदि भी कढ़नी आप लीडा लीडा मचगिया से आके क्ढा एक रंजा कर मंडी। एक मच्छी मोटर पाने वाली पई है, ये भी पानी शायद अच्छ फोन आया सगा। तो जो जो काम करा ये वह पंप है वो तुम दिखावे वीडियो के, वीडियो पूरी देखनी है पूरी देख के, तो लाइक शेयर कमेंट करके जरूर दसना। चलते फिर मंडी, मंडी जाके मिलते हैं थोड़ा। आओ जी मंडी अभी वापस आ गए हैं, तो वापस जा रहे हैं घर में। समान प्रॉपर तो नहीं मिले पर जिन्ना मिले तो जाके आ के देखा मोटर के दे दिखावे आता कि नहीं आता। चांस अभी आ जाऊगा पर 20-25% चांस है कि अभी कुछ सू दुबारे गेड़ा लाना पड़ेगा, सावट ना लैके आनी पे जो देखने जाके दुकान के उसे की बनता है। अच्छा जी थोड़ा जहा करके जाने अच्छा जब रुपये देखने पर आने लगा। देखो घर मिले भी है सारा ऐस रात मैं आता हूँ सीधा जो अपने को स्कूटर आई तो 8-9 साल पहला स्कूटर हों अपने को पर लारा नहीं बनया से दूए दूए ये 2-3 किलोमीटर ज्यादा पैदा है इस करके उधर ही जान लग गए। हम आप चलते हैं इस तरह क्योंकि आप देखना सी गर्मी देखनी है पैसे साढ़े पिंड में देखे कि जाके हम आप मोटर का कर दिए जरूर रुपया दोनों दिखाने नाल नाल जा चलते दुकान से इधर बहुत बड़े हुए आए छे उसे जलाड़ आने तो चोर मार के फिर अज दूजा दिन हो गया दुकान से आ गया। तो कल तुम दसा सी मोटर का अपना जो चक्कर पै रहा है तो मोटर तुम दिखाने पई आ। इस मोटर ने बड़ा चक्कर पाया अपन चक्कर च पाता से क्योंकि ये जो बुछ है वह असी होर लिया नहीं आया। फिर आके फिर दुबारे मंडी जाना पे मोटर हम फिट करती है। ऐसे भी मच्छी मोटर से वह मैं कल पाया, तो दूजी मोटर भी जो पानी पिया मोटर फिट करके रखती है। तो हम अपने को मोनो ब्लाक छोटी 2 HP की मोटर अपने को आई देख सकते हो तुम, ये पानी पै गया से इतों दिख रहा होगा थोनू ट्वैल मचे हुआ पे। हाँ देखो देखते हैं जिनी क होया सरया तो आप सारे, तो जो सारी पट्टनी पैगी तो सारी पट्टा। यही अपनी दिनचर्या से कल एक वाकया होर होया से अपने नाल मोटर जो पा गए मोटर पाती तो सानू नेरा हो गया सी। उत्थे ढाणे दे चोणे बैठे आ, चोणां नू आपां लाया सी लाइट लग दित्ती सी भलेखे नाल नेरा सीगा दवा दा वी चल चलदे आ घरे जाणा। करंट वालियां दोनां ते अर्थल तार ते तार नहीं लगी ते करंट वालियां ते तार लग गई सी, उहदे कारण
ਉਹਨਾਂ ਦੇ ਦੋ ਪੱਖੇ ਸੜ ਗਏ ਸੀ ਤੇ ਕੱਲ ਵੀਡੀਓ ਨਹੀਂ ਬਣੀ। ਕੱਲ ਪੱਖਾ ਆ ਦੇਖੋ ਉਹਨਾਂ ਦਾ ਪੱਖਾ ਬੰਨਿਆ ਪਿਆ, ਕੱਲ ਪੱਖਾ ਬੰਨਿਆ ਤੇ ਨੁਕਸਾਨ ਹੋ ਗਿਆ ਤੇ ਲੌਸ ਲੱਗ ਗਿਆ। ਚਲੋ ਆਪਾਂ ਨੂੰ ਲੱਗਿਆ, ਕੋਈ ਗੱਲ ਨਹੀਂ, ਨਫੇ ਨੁਕਸਾਨ ਹੁੰਦੇ ਰਹਿੰਦੇ ਆ। ਤੇ ਹੁਣ ਆਪਾਂ ਪੜ੍ਹਦੇ ਹਾਂ ਮੋਟਰ, ਅੱਜ ਬਲੌਗ ਦਾ ਐਂਡ ਕਰਾਂਗੇ। ਤੁਸੀਂ ਵੀ ਦੇਖੋ ਆਪਾਂ ਕਿਵੇਂ ਪੜ੍ਹਦੇ ਹਾਂ ਮੋਟਰ ਤੇ ਦੇਖਦੇ ਹਾਂ ਆਪਾਂ ਇਹਨੂੰ ਵੀ ਬਚਦੀ ਹੈ ਕਿ ਨਹੀਂ ਬਚਦੀ। ਲਓ ਜੀ ਸਾਹਮਣੇ ਮੋਟਰ ਧਰ ਰੱਖੀ ਆਪਾਂ ਤੇ ਪੜ੍ਹਦੇ ਹਾਂ ਮੋਟਰ ਨੂੰ। ਸਭ ਤੋਂ ਪਹਿਲਾਂ ਆਪਾਂ ਉਤਲੇ ਕਬਾਇਲ ਕੱਢ ਕੇ ਦੇਖਾਂਗੇ ਵੀ ਕੀ ਸਿਸਟਮ ਆ, ਕਿਵੇਂ ਬਣਦਾ। ਉਤਲੇ ਕਬਾਇਲ ਕੱਢ ਕੇ ਤੇ ਉਸ ਤੋਂ ਬਾਅਦ ਹੈਗਾ ਜੋ ਇਹਨੂੰ ਦੇਖਾਂਗੇ ਵੀ ਬਚਦੀ ਹੈ ਜਾਂ ਨਹੀਂ। ਜੇ ਬਚ ਗਈ ਤਾਂ ਅਗਲੇ ਨੂੰ ਆਖਦੇ ਬੋਨੀ ਕੁ ਬੰਨ ਦੇਵੇ, ਅਤੇ ਜੇ ਨਾ ਬਚੀ ਤਾਂ ਸਭ ਤੋਂ ਪਹਿਲਾਂ ਤਾਰਾਂ ਵੱਢਾਂਗੇ ਕਦੀ। ਇਹਦੇ ਨਾਲ ਅਲਮੀਨੀਅਮ ਬੈਂਡਿੰਗ ਆ ਸੀ, ਇਸ ਕਰਕੇ ਪਾਣੀ ਨਾਲ ਛੇਤੀ ਮੱਚ ਗਈ। ਤਾਂਬੇ ਵਾਲੀ ਜੇ ਹੁੰਦੀ ਤਾਂ ਫਰਕ ਪੈਣਾ ਸੀਗਾ ਘੱਟ। ਇੱਕ ਹੋਰ ਤਰੀਕਾ ਦੇਖਿਆ, ਚੈੱਕ ਕਰਦੇ ਹਾਂ ਆਪਾਂ ਨੂੰ, ਨਹੀਂ ਤਾਂਬੇ ਦੀ ਬੈਂਡਿੰਗ ਹੈ, ਸੋਰੀ ਮੈਂ ਭੁੱਲ ਗਿਆ ਸੀ, ਤਾਂਬੇ 'ਚ ਬੈਂਡਿੰਗ ਹੈ। ਅਤੇ ਪੜ੍ਹਦੇ ਹਾਂ ਬਟਨ ਤੋਂ, ਤੁਹਾਨੂੰ ਵੀ ਦਿਖਾਉਂਦੇ ਹਾਂ ਕੀ ਸਿਸਟਮ ਬਣਦਾ। ਅਤੇ ਦੇਖਦੇ ਰਹੋ ਵੀਡੀਓ, ਵੀਡੀਓ ਲਾਈਕ ਅਤੇ ਸ਼ੇਅਰ ਕਰਕੇ ਜੀ ਆਪਾਂ ਨੂੰ ਜ਼ਰੂਰ ਦੱਸ ਦਿਆ ਕਰੋ। ਅਤੇ ਕਰਦੇ ਹਾਂ ਫਿਰ ਕੰਮ ਸਟਾਰਟ, ਐਡੀ ਲੰਮੀ ਵੀਡੀਓ ਬਣਾ ਨਹੀਂ ਸਕਦੇ। ਲਓ ਜੀ ਮੋਟਰ ਆਪਾਂ ਬਚਾਤੀ ਹੈ, ਇੱਕ ਅੱਧਾ ਕਬੈਲ ਰਨਿੰਗ ਦਾ ਕੱਢਤਾ ਅਤੇ ਬਾਕੀ ਦੋ ਸਟਾਰਟਿੰਗ ਦੇ, ਅਤੇ ਮੋਟਰ ਬਚਾਤੀ ਹੈ ਅਤੇ ਬਾਈ ਸਮਾਨ ਲੈਣ ਵੀ ਵੱਗ ਗਿਆ। ਹੁਣ ਆਪਾਂ ਇਹਦੀ ਕਰਦੇ ਹਾਂ ਤਿਆਰੀ, ਪੇਪਰ ਪੂਪਰ ਪਾਉਣੇ ਹਾਂ ਅਤੇ ਉਸ ਤੋਂ ਬਾਅਦ ਕਰਦੇ ਹਾਂ ਇਹਨੂੰ ਤਿਆਰ। ਤਿਆਰ ਕਰਕੇ ਤੁਹਾਨੂੰ ਚਲਾ ਚਲੂ ਦਿਖਾਵਾਂਗੇ ਅਤੇ ਇੱਥੇ ਇਸੇ ਮੋਟਰ 'ਤੇ ਆਪਾਂ ਬਲੌਗ ਦਾ ਐਂਡ ਕਰਾਂਗੇ। ਅਤੇ ਅੱਜ ਆਹ ਮੋਟਰ ਵੀ ਲੈ ਕੇ ਜਾਣਗੇ, ਇਹ ਵੀ ਪਾਉਣੀ ਆ, ਆਹ ਤਿਆਰ ਹੈ ਜਿੱਦੇ ਲੈ ਗਏ, ਕੰਮ ਬਸ ਠੀਕ ਆ। ਅਤੇ ਬਾਕੀ ਤੁਸੀਂ ਬਸ ਵੀਡੀਓ ਦੇਖੀ ਜਾਇਆ ਕਰੋ ਅਤੇ ਲਾਈਕ ਅਤੇ ਸ਼ੇਅਰ ਅਤੇ ਕਮੈਂਟ, ਅਤੇ ਆਪਣਾ ਜੋ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰੀ ਜਾਇਆ ਕਰੋ, ਅੱਗੇ ਅੱਗੇ ਸ਼ੇਅਰ ਕਰੀ ਜਾਇਆ ਕਰੋ ਮੇਰਾ ਵੀਰ ਬਣ ਕੇ। ਅਤੇ ਚੱਲ ਫਿਰ ਕਰਦੇ ਹਾਂ ਉਹਦੀ ਤਿਆਰੀ, ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਇੱਧਰ ਬਾਹਰ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਮੌਸਮ, ਧੁੱਪ ਖਿੜੀ ਹੋਈ ਹੈ ਅਤੇ ਉੱਧਰ ਨਰਮਾ, ਅਤੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਕਿੱਡਾ ਵਧੀਆ ਵਿਊ ਆ ਰਿਹਾ। ਇੱਧਰ ਝੋਨਾ, ਉੱਧਰ ਗਵਾਰਾ ਸੀਗਾ, ਪਿਛਲੀ ਵੀਡੀਓ 'ਚ ਦੇਖਿਆ ਹੋਊਗਾ, ਗਵਾਰਾ ਆਪਣਾ ਹੋ ਗਿਆ ਨਿਕਲ ਗਿਆ ਆਪਣੇ। ਅਤੇ ਚਲੋ ਫਿਰ ਕਰਦੇ ਹਾਂ ਮੋਟਰ ਤਿਆਰ, ਤਿਆਰੀ ਕਰਦੇ ਹਾਂ ਅਸੀਂ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਚਲਾ ਕੇ ਵੀ ਦਿਖਾਵਾਂਗੇ। ਕਰਦੇ ਹਾਂ ਤਿਆਰੀ, ਉਹ ਪੇਪਰ ਕੱਢਦੇ ਹਾਂ ਪੇਪਰ। ਲਓ ਜੀ ਆਪਾਂ ਆਏ ਸੀ ਹੁਣ ਮੋਟਰ 'ਤੇ, ਅਤੇ ਖੂਹ ਦੇ ਵਿੱਚ ਮੋਟਰ ਦਾ ਜੋ ਰੂਟਰ ਖੁੱਲ੍ਹ ਗਿਆ ਸੀ ਉਹ ਕੱਸਣ, ਅਤੇ ਕੱਸ ਕੇ ਫਿਰ ਚੱਲਦੇ ਹਾਂ ਦੁਕਾਨ 'ਤੇ। ਦੇਖੋ ਭਾਈ ਜੀ ਮੋਟਰ ਖੂਹ ਦੇ ਵਿੱਚ, 60 ਫੁੱਟ ਖੂਹ ਹੈ ਅਤੇ ਰੂਟਰ ਖੁੱਲ੍ਹ ਗਿਆ, ਅਤੇ ਆਪਾਂ ਸਮਾਨ ਮੰਗਾਇਆ ਦੁਕਾਨ ਤੋਂ। ਲਓ ਜੀ ਮੋਟਰ ਆਪਾਂ ਕਰਤੀ ਹੈ ਫਿੱਟ, ਅਤੇ ਸੈੱਲ ਵੀ ਨਵਾਂ ਪਾਤਾ, ਚਲਾ ਕੇ ਆਪਾਂ ਦੇਖ ਲਈਏ ਸੈਟਿੰਗ ਇਹਦੀ ਆ ਗਈ ਹੈ ਵਧੀਆ। ਜੋ ਕਬੈਲ ਆਪਾਂ ਕੱਢ ਕੇ ਪਾਏ ਸੀਗੇ ਉਹ ਸੈਟਿੰਗ ਆ ਗਈ, ਅਤੇ ਉਦੋਂ ਬਾਅਦ ਅੱਜ ਸਵੇਰੇ ਇੱਕ ਮੋਟਰ ਹੋਰ ਆ ਗਈ ਆ ਪਈ ਆ ਥੱਲੇ, ਅਤੇ ਬਾਹਰ ਆਪਾਂ ਬਾਈਂਡਿੰਗ ਕਰ ਰਹੇ ਹਾਂ, ਸਾਹਮਣੇ ਦੇਖ ਰਹੇ ਹੋ ਤੁਸੀਂ, ਆ ਦੇਖ ਸਕਦੇ ਹੋ ਤੁਸੀਂ ਇੱਕ ਕਬੈਲ ਆਪਾਂ ਪਾਤਾ, ਅਤੇ ਬਾਕੀ ਕਬੈਲ ਆਪਾਂ ਪਾ ਦਿੰਦੇ ਹਾਂ। ਅਤੇ ਕੱਲ੍ਹ ਤੋਂ ਇੱਕ ਫੀਟਿੰਗ ਕਰਨ ਲੱਗਣਾ ਕੋਠੀ, ਆਪਾਂ ਪੈਂਡਿੰਗ ਪਈ ਸੀ ਬਾਹਲੇ ਚਿਰ ਦੀਆਂ, ਸਾਲ ਦੀਆਂ ਪਾਈਪਾਂ ਭਰ ਰੱਖੀਆਂ ਸੀ, ਕੱਲ੍ਹ ਨੂੰ ਕਰਨਾ ਉਹ। ਅਤੇ ਹੁਣ ਆਪਾਂ ਪਾਉਣ ਬੰਨਦੇ ਹਾਂ ਮੋਟਰ, ਅਤੇ ਇਹ ਮੋਟਰ ਤੁਹਾਨੂੰ ਮੈਂ ਦਿਖਾਊਂਗਾ ਕੱਲ੍ਹ ਨੂੰ ਕਿਵੇਂ ਫਿਨਿਸ਼ਿੰਗ ਆਈ ਆ। ਅਤੇ ਹੁਣ ਆਪਾਂ ਵੈਂਡਿੰਗ ਕਰਨ ਲੱਗਦੇ ਹਾਂ ਅਤੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਅਤੇ ਜੇ ਅੱਜ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ, ਅਤੇ ਪਲੀਜ਼ ਇੱਕ ਰਿਕੁਐਸਟ ਹੁੰਦੀ ਹੈ ਵੀ ਚੈਨਲ ਨੂੰ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ, ਧੰਨਵਾਦ, ਸ਼ੁਕਰੀਆ ਮੇਰੀ ਵੀਡੀਓ ਦੇਖਣ ਵਾਸਤੇ। ਅਤੇ ਇੱਕ ਵਾਰੀ ਫਿਰ ਰਿਕੁਐਸਟ ਹੈ ਜੀ, ਮੇਰਾ ਬਲੌਗ ਜ਼ਰੂਰ ਦੇਖਿਆ ਕਰੋ ਅਤੇ ਆਪਣਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸ਼ੁਕਰੀਆ ਜੀ।